Hello everyone, welcome to all on Punjab Mentor YouTube channel. So today ਆਪਾਂ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ PSSB ਕਲਰਕ ਰਿਲੇਟਡ ਇੰਪੋਰਟੈਂਟ ਡਿਸਕਸ਼ਨ ਤੁਹਾਡੇ ਨਾਲ ਕਰਨ ਜਾ ਰਹੇ ਹਾਂ। ਸੋ ਕਿਉਂਕਿ ਤੁਹਾਡੇ ਬਹੁਤ ਜ਼ਿਆਦਾ ਜਿਹੜੇ ਕਮੈਂਟਸ ਆਉਂਦੇ ਨੇ, ਇਨਕੁਆਇਰੀਜ਼ ਆਉਂਦੀਆਂ ਨੇ, ਕਿਉਂਕਿ ਤੁਹਾਡੇ ਲਈ ਆਪਾਂ ਇਸ ਚੈਨਲ ਤੇ ਪੰਜਾਬੀ ਟਾਈਪਿੰਗ ਦੀਆਂ ਕਲਾਸਿਸ ਪ੍ਰੋਵਾਈਡ ਕੀਤੀਆਂ ਨੇ। ਠੀਕ ਹੈ, ਲਗਭਗ 15 ਕਲਾਸਾਂ ਆਪਾਂ ਪੰਜਾਬੀ ਟਾਈਪਿੰਗ ਤੇ ਬਣਾ ਦਿੱਤੀਆਂ ਨੇ। ਸੋ ਉਸ ਦੇ ਨੀਚੇ ਬਹੁਤ ਜ਼ਿਆਦਾ ਕਮੈਂਟਸ ਆਉਂਦੇ ਨੇ ਕਿ ਜਿਹੜੀ ਤੁਹਾਡੀ ਟਾਈਪਿੰਗ ਸਪੀਡ ਹੈ ਉਹ ਨਹੀਂ ਵੱਧ ਰਹੀ, ਉਸ ਰਿਲੇਟਡ ਤੁਹਾਨੂੰ ਇੰਪੋਰਟੈਂਟ ਟਿਪਸ ਇਸ ਵੀਡੀਓ ਦੇ ਵਿੱਚ ਦੱਸੀਆਂ ਜਾਣਗੀਆਂ। ਇਸ ਤੋਂ ਇਲਾਵਾ ਬਹੁਤ ਸਾਰੇ ਕਮੈਂਟਸ ਆਉਂਦੇ ਨੇ ਕਿ ਮੇਰੇ ਇੰਨੇ ਨੰਬਰ ਹਨ, ਮੈਂ ਟਾਈਪਿੰਗ ਕਰਾਂ ਜਾਂ ਨਾ ਕਰਾਂ। ਠੀਕ ਹੈ, ਕਿਉਂਕਿ ਮੈਂ PSSB ਜਿਹੜਾ ਕਲਰਕ ਦਾ ਐਗਜ਼ਾਮ ਹੋਇਆ ਸੀਗਾ ਉਸ ਦੀ ਕੱਟ ਆਫ ਰਿਲੇਟਡ ਪਹਿਲਾਂ ਵੀ ਵੀਡੀਓ ਬਣਾਈ ਸੀ। ਮੈਂ ਜਿੰਨੀ ਕੱਟ ਆਫ ਦੱਸਤੀ ਉਸ ਤੋਂ ਨੀਚੇ ਦੇ ਕੈਂਡੀਡੇਟ ਕਹਿ ਰਹੇ ਸੀ ਕਿ ਅਸੀਂ ਟਾਈਪਿੰਗ ਟੈਸਟ ਕਰ ਰਹੇ ਹਾਂ, ਹੁਣ ਛੱਡ ਦਈਏ। ਠੀਕ ਹੈ, ਉਸ ਰਿਲੇਟਡ ਆਪਾਂ ਗੱਲਬਾਤ ਕਰਾਂਗੇ। ਫਿਲਹਾਲ ਨੈਕਸਟ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ। PSSB ਕਲਰਕ ਰਿਜ਼ਲਟ ਕਦੋਂ ਆ ਸਕਦਾ ਹੈ? ਹਾਂਜੀ, ਇਸ ਸੰਬੰਧੀ ਵੀ ਕੈਂਡੀਡੇਟ ਬਹੁਤ ਜ਼ਿਆਦਾ ਵੇਟ ਕਰ ਰਹੇ ਹਨ। PSSB ਕਲਰਕ ਰਿਜ਼ਲਟ ਕਦੋਂ ਆ ਸਕਦਾ ਹੈ? ਸੋ ਟਾਈਪਿੰਗ ਟੈਸਟ ਕਦੋਂ ਆ ਸਕਦਾ ਹੈ? ਠੀਕ ਹੈ, ਇਹਨਾਂ ਸਾਰੇ ਸਵਾਲਾਂ ਰਿਲੇਟਡ ਆਪਾਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ। ਸੋ ਠੀਕ ਹੈ, ਸਭ ਤੋਂ ਪਹਿਲਾਂ ਅਪਡੇਟਸ ਲਈ ਪੰਜਾਬ ਮੈਂਟਰ YouTube ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਠੀਕ ਹੈ, ਸਭ ਤੋਂ ਪਹਿਲਾਂ ਮੈਂ ਉਹਨਾਂ ਕੈਂਡੀਡੇਟਸ ਲਈ ਦੱਸ ਦੇਣਾ ਚਾਹੁੰਦਾ ਜਿਹੜੇ ਬਿਲਕੁਲ ਬਿਗਨਰ ਹਨ। ਠੀਕ ਹੈ, ਜਿਨ੍ਹਾਂ ਨੂੰ ਟਾਈਪਿੰਗ ਸਪੀਡ ਹੈ ਜਿਹੜੀ ਉਸ ਦੇ ਵਿੱਚ ਜਿਹੜੀ ਇੰਪਰੂਵਮੈਂਟ ਨਹੀਂ ਹੋ ਰਹੀ ਜਾਂ ਟਾਈਪਿੰਗ ਸਿੱਖਣਾ ਚਾਹੁੰਦੇ ਹਨ। ਠੀਕ ਹੈ, ਸੋ ਉਹ ਇਹਨਾਂ ਕਲਾਸਿਸ ਨੂੰ ਜ਼ਰੂਰ ਅਟੈਂਡ ਕਰਨ। ਠੀਕ ਹੈ, ਪੰਜਾਬੀ ਟਾਈਪਿੰਗ ਦੀਆਂ ਜਿਹੜੀਆਂ ਕਲਾਸਿਸ ਅਪਲੋਡ ਕੀਤੀਆਂ ਗਈਆਂ ਹਨ, ਠੀਕ ਹੈ, ਡੇ ਬਾਈ ਡੇ ਜਿਹੜੀਆਂ 15 ਕਲਾਸਾਂ ਅਪਲੋਡ ਕੀਤੀਆਂ ਗਈਆਂ ਹਨ, ਇਹਨਾਂ ਸਾਰੀਆਂ ਨੂੰ ਅਟੈਂਡ ਜ਼ਰੂਰ ਕਰਨ। ਉਹਨਾਂ ਦੇ ਟਾਈਪਿੰਗ ਟੈਸਟ ਲਈ ਬਹੁਤ ਜ਼ਿਆਦਾ ਹੈਲਪਫੁਲ ਰਹਿਣਗੀਆਂ। ਠੀਕ ਹੈ, ਆਲ ਕਲਾਸਿਸ ਜ਼ਰੂਰ ਅਟੈਂਡ ਕਰਨ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਇਹਨਾਂ ਦੀ ਜਿਹੜੀ ਪਲੇਲਿਸਟ ਹੈ ਉਹ ਬਣ ਚੁੱਕੀ ਹੈ, ਪੰਜਾਬੀ ਟਾਈਪਿੰਗ ਮੈਰਾ ਕਲਾਸ। ਇਸ ਦੀ ਇੱਕ ਕਲਾਸ ਵਿੱਚ ਇਹ ਸਾਰੀਆਂ ਕਲਾਸਾਂ ਕਰਵਾਈਆਂ ਪਈਆਂ ਹਨ। ਐਂਡ ਇਸ ਦੇ ਐਂਡ ਵਿੱਚ ਜਿਹੜੀਆਂ 13-14 ਨੰਬਰ ਕਲਾਸਿਸ ਹਨ ਇਹ ਇੰਪੋਰਟੈਂਟ ਹਨ, ਸਿੰਬਲਸ ਵਾਲੀਆਂ ਹਨ। ਠੀਕ ਹੈ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਸਿੰਬਲਸ ਹਨ, ਡਾਲਰ ਦਾ ਸਿੰਬਲ, ਹੈਸ਼ ਦਾ ਸਿੰਬਲ, ਕੁਐਸਚਨ ਦਾ ਸਿੰਬਲ, ਠੀਕ ਹੈ, ਇਹ ਪੰਜਾਬੀ ਟਾਈਪਿੰਗ ਦੇ ਵਿੱਚ ਪੈਣ ਵਿੱਚ ਜਿਹੜੇ ਕੈਂਡੀਡੇਟਸ ਨੂੰ ਦਿੱਕਤ ਆਉਂਦੀ ਹੈ, ਇਸ ਦੀ ਵੀ ਕਲਾਸ ਇਸ ਦੇ ਵਿੱਚ ਅਪਲੋਡ ਹੈ। 13-14 ਨੰਬਰ ਕਲਾਸ, 15 ਨੰਬਰ ਇਹਨਾਂ ਦੇ ਵਿੱਚ ਹੈਗੀ। ਇਸ ਨੂੰ ਵੀ ਜ਼ਰੂਰ ਅਟੈਂਡ ਕਰ ਲੈਣਾ, ਤੁਹਾਡੇ ਲਈ ਬਹੁਤ ਜ਼ਿਆਦਾ ਹੈਲਪਫੁਲ ਰਹੇਗੀ ਕਿਉਂਕਿ ਤੁਹਾਡੇ ਬਹੁਤ ਜ਼ਿਆਦਾ ਕਮੈਂਟਸ ਆਉਂਦੇ ਹਨ। ਸੋ ਹੁਣ ਆਪਾਂ ਨੈਕਸਟ ਗੱਲ ਕਰਦੇ ਹਾਂ ਜੀ। ਇੰਪੋਰਟੈਂਟ ਜਿਹੜੀ ਡਿਸਕਸ਼ਨ ਹੈਗੀ ਉਹ ਹੈ ਕੱਟ ਆਫ ਬਾਰੇ, ਰਿਜ਼ਲਟ ਬਾਰੇ, ਟਾਈਪਿੰਗ ਟਿਪਸ ਬਾਰੇ। ਠੀਕ ਹੈ ਜੀ, ਸੋ ਹਾਂਜੀ, ਸੋ ਜਿਸ ਤਰ੍ਹਾਂ ਤੁਹਾਨੂੰ ਪਤਾ ਹੈਗਾ ਕਿ ਕੱਟ ਆਫ ਰਿਲੇਟਡ, ਠੀਕ ਹੈ, ਰਿਜ਼ਲਟ ਕਦੋਂ ਆਵੇਗਾ, ਕੱਟ ਆਫ ਕੀ ਰਹੇਗੀ। ਠੀਕ ਹੈ, ਇਸ ਸੰਬੰਧੀ ਤੁਹਾਡੇ ਬਹੁਤ ਜ਼ਿਆਦਾ ਕਮੈਂਟਸ ਆਉਂਦੇ ਨੇ, ਇਸ ਬਾਰੇ ਗੱਲ ਕਰਾਂਗੇ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਡਿਸਕਸ਼ਨ ਕਰਦੇ ਹਾਂਗੇ ਟਾਈਪਿੰਗ ਟਿਪਸ ਬਾਰੇ। ਠੀਕ ਹੈ, ਟਾਈਪਿੰਗ ਇੰਪੋਰਟੈਂਟ ਟਾਈਪਿੰਗ ਟਿਪਸ ਨੇ ਜਿਸ ਦੇ ਵਰਤੋਂ ਕਰਕੇ ਤੁਸੀਂ ਆਪਣੀ ਟਾਈਪਿੰਗ ਸਪੀਡ ਹੈ ਜਿਹੜੀ ਉਸਨੂੰ ਇਨਕਰੀਜ਼ ਕਰ ਸਕਦੇ ਹੋ। ਠੀਕ ਹੈ, ਤਾਂ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ PC ਜਾਂ ਲੈਪਟਾਪ ਤੇ ਟਾਈਪਿੰਗ ਕਰ ਰਹੇ ਹੋ, ਠੀਕ ਹੈ, ਤਾਂ ਤੁਹਾਡਾ ਓਨਲੀ ਜਿਹੜਾ ਫੋਕਸ ਹੈਗਾ ਉਹ ਟਾਈਪਿੰਗ ਸਪੀਡ ਤੇ ਹੋਣਾ ਚਾਹੀਦਾ। ਠੀਕ ਹੈ, ਟਾਈਪਿੰਗ ਕਰਦੇ ਸਮੇਂ ਤੁਹਾਡਾ ਜਿਹੜਾ ਧਿਆਨ ਹੈਗਾ ਉਹ ਟਾਈਪਿੰਗ ਸਪੀਡ ਤੇ ਹੀ ਹੋਣਾ ਚਾਹੀਦਾ, ਟਾਈਪਿੰਗ ਤੇ ਹੀ ਹੋਣਾ ਚਾਹੀਦਾ ਹੈਗਾ। ਠੀਕ ਹੈ, ਤੇ ਸ਼ੁਰੂ ਦੇ ਵਿੱਚ ਇੰਗਲਿਸ਼ ਟਾਈਪਿੰਗ ਤੁਹਾਨੂੰ ਸਿੱਖਣੀ ਚਾਹੀਦੀ ਹੈ ਕਿਉਂਕਿ ਬਹੁਤ ਜ਼ਿਆਦਾ ਕਮੈਂਟਸ ਆਉਂਦੇ ਨੇ ਸਾਡੀ ਟਾਈਪਿੰਗ ਸਪੀਡ ਨਹੀਂ ਵਧ ਰਹੀ। ਤਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਇੰਗਲਿਸ਼ ਟਾਈਪਿੰਗ ਸਟਾਰਟ ਕਰੋ ਕਿਉਂਕਿ ਉਸ ਦੇ ਨਾਲ ਜਿਹੜਾ ਤੁਹਾਡਾ ਹੱਥ ਹੈਗਾ ਉਹ ਕੀਬੋਰਡ ਤੇ ਲੱਗ ਜਾਵੇਗਾ, ਤੁਹਾਨੂੰ ਤੱਕ ਜੀ ਬਣ ਜਾਵੇਗੀ। ਠੀਕ ਹੈ, ਤਾਂ ਤੁਹਾਨੂੰ ਪੰਜਾਬੀ ਟਾਈਪਿੰਗ ਸਿੱਖਣ ਵੇਲੇ ਕੋਈ ਦਿੱਕਤ ਨਹੀਂ ਆਵੇਗੀ। ਨੈਕਸਟ ਜੀ, ਤੁਹਾਨੂੰ ਸ਼ੁਰੂ ਦੇ ਵਿੱਚ ਜ਼ਿਆਦਾ ਸਮਾਂ ਟਾਈਪਿੰਗ ਨਹੀਂ ਕਰਨੀ ਚਾਹੀਦੀ। ਇਹ ਇੰਪੋਰਟੈਂਟ ਫੈਕਟ ਹੈਗਾ ਕਿਉਂਕਿ ਜ਼ਿਆਦਾ ਸਮਾਂ ਟਾਈਪਿੰਗ ਕਰਦੇ ਹਾਂ ਆਪਾਂ ਬੋਰ ਹੋ ਜਾਂਦੇ ਹਾਂ, ਫਿਰ ਨੈਕਸਟ ਦਿਨ ਕਰਦੀ ਨਹੀਂ। ਠੀਕ ਹੈ, ਤਾਂ ਇਹ ਇੱਕ ਫੈਕਟ ਹੈਗਾ ਵੀ ਤੁਹਾਨੂੰ ਜ਼ਿਆਦਾ ਜਿਹੜਾ ਸਮਾਂ ਟਾਈਪਿੰਗ ਤੇ ਨਹੀਂ ਲਗਾਉਣਾ ਚਾਹੀਦਾ। 30 ਮਿੰਟ ਦਾ ਸਮਾਂ ਟਾਈਪਿੰਗ ਕਰਨ ਤੋਂ ਬਾਅਦ 10 ਮਿੰਟ ਦੀ ਰੈਸਟ ਜ਼ਰੂਰੀ ਹੈ। ਹਾਂਜੀ, ਜਦੋਂ 30 ਮਿੰਟ ਦਾ ਤੁਸੀਂ ਸਮਾਂ ਟਾਈਪਿੰਗ ਕਰ ਲਈ ਤਾਂ ਉਸ ਤੋਂ ਬਾਅਦ 10 ਮਿੰਟ ਦੀ ਆਪਣੀ ਰੈਸਟ ਰੱਖੋ। ਠੀਕ ਹੈ, ਫਿਰ ਨੈਕਸਟ ਸਟਾਰਟ ਕਰੋ। ਟਾਈਪਿੰਗ ਕਰਦੇ ਸਮੇਂ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਹਾਂਜੀ, ਬਿਲਕੁਲ ਸਹੀ ਹੈਗਾ, ਟਾਈਪਿੰਗ ਕਰਦੇ ਸਮੇਂ ਜਲਦਬਾਜ਼ੀ ਨਾ ਕਰੋ। ਠੀਕ ਹੈ, ਸੋ ਬਿਲਕੁਲ ਫਰੈਸ਼ ਮਾਈਂਡ ਨਾਲ, ਰਿਲੈਕਸ ਮਾਈਂਡ ਨਾਲ ਆਪਣੀ ਜਿਹੜੀ ਟਾਈਪਿੰਗ ਨੂੰ ਕੰਟੀਨਿਊ ਕਰਦੇ ਰਹੋ। ਠੀਕ ਹੈ, ਸੋ ਨੈਕਸਟ ਹੈ ਜੀ, ਟਾਈਪਿੰਗ ਕਰਦੇ ਸਮੇਂ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਇੱਕ ਗਲਤੀ ਨੂੰ ਬਾਰ-ਬਾਰ ਨਹੀਂ ਕਰਨਾ ਚਾਹੀਦਾ। ਠੀਕ ਹੈ, ਲਾਈਕ ਦੈਟ ਤੁਸੀਂ ਟਾਈਪਿੰਗ ਕਰ ਰਹੇ ਹੋ, ਕੋਈ ਤੁਸੀਂ ਲਾਈਕ ਦੈਟ ਆਪਣਾ ਜਿਹੜਾ ਬਾਈ ਠੀਕ ਹੈ, ਜਿਹੜੀ ਆਪਣੀ ਕੀ ਹੈ ਇਸ ਨੂੰ ਜੇਕਰ ਆਪਾਂ ਪ੍ਰੈਸ ਕਰਨੇ ਆ ਤਾਂ ਇਸ ਤੋਂ ਬੱਬਾ ਪੈਂਦਾ ਹੈ, ਸ਼ਿਫਟ ਨਾਲ ਪ੍ਰੈਸ ਕਰ ਰਹੇ ਹੋ ਤਾਂ ਭੱਬਾ ਪੈਂਦਾ ਹੈ। ਜਦੋਂ ਤੁਸੀਂ ਭੱਬਾ ਪ੍ਰੈਸ ਕਰਨਾ ਇਕੱਲੀ ਬਾਈ ਪ੍ਰੈਸ ਕਰ ਰਹੇ ਹੋ ਤਾਂ ਤੁਸੀਂ ਬੱਬਾ ਪਾ ਰਹੇ ਹੋ ਪਰ ਪਾਉਣਾ ਭੱਬਾ ਹੈਗਾ। ਠੀਕ ਹੈ, ਬਟ ਤੁਸੀਂ ਇਸ ਤਰ੍ਹਾਂ ਦੀ ਗਲਤੀ ਨਾ ਕਰੋ, ਧਿਆਨ 'ਚ ਰੱਖੋ, ਉਸੇ ਗਲਤੀ ਨੂੰ ਦੁਬਾਰਾ ਫਿਰ ਨਾ ਕਰੋ। ਇਹ ਵੀ ਇੰਪੋਰਟੈਂਟ ਹੈਗਾ, ਇੱਕ ਗਲਤੀ ਨੂੰ ਦੁਬਾਰਾ ਰਿਪੀਟ ਨਹੀਂ ਕਰਨਾ। ਠੀਕ ਹੈ,
ਸ਼ੁਰੂ ਦੇ ਵਿੱਚ ਟਾਈਪਿੰਗ ਸਪੀਡ ਨਹੀਂ ਬਣਦੀ, ਇਸ ਲਈ ਘਬਰਾਉਣ ਦੀ ਲੋੜ ਨਹੀਂ, ਹਰ ਰੋਜ਼ ਪ੍ਰੈਕਟਿਸ ਕਰਦੇ ਰਹੋ। ਹਾਂਜੀ, ਸਟਾਰਟਿੰਗ ਦੇ ਵਿੱਚ ਜਿਹੜੀ ਟਾਈਪਿੰਗ ਸਪੀਡ ਨਹੀਂ ਬਣਦੀ, ਠੀਕ ਹੈ, ਸਟਾਰਟਿੰਗ ਦੇ ਵਿੱਚ 10-12 ਦੀ ਰਹੇਗੀ, ਫਿਰ ਹੌਲੀ ਹੌਲੀ 18 ਪਲੱਸ ਚਲੀ ਜਾਵੇਗੀ, ਫਿਰ 23 ਪਲੱਸ ਚਲੀ ਜਾਵੇਗੀ, ਇਸ ਤਰ੍ਹਾਂ ਇਨਕਰੀਜ਼ ਹੋਵੇਗੀ ਪੜਾਅ ਦੇ ਵਿੱਚ, ਠੀਕ ਹੈ, ਸਟੇजेस ਦੇ ਵਿੱਚ। ਤਾਂ ਸ਼ੁਰੂ ਦੇ ਵਿੱਚ ਟਾਈਪਿੰਗ ਸਪੀਡ ਜਿਹੜੀ ਨਹੀਂ ਬਣਦੀ, ਇਸ ਲਈ ਤੁਹਾਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ, ਹਰ ਰੋਜ਼ ਤੁਸੀਂ ਪ੍ਰੈਕਟਿਸ ਕਰਦੇ ਰਹੋ। ਟਾਈਪਿੰਗ ਕਰਦੇ ਸਮੇਂ ਕੀਬੋਰਡ ਨੂੰ ਨਾ ਦੇਖੋ, ਸਕਰੀਨ ਦੇਖ ਕੇ ਹੀ ਟਾਈਪ ਕਰੋ। ਹਾਂਜੀ, ਬਹੁਤ ਸਾਰੇ ਕੈਂਡੀਡੇਟ ਹੈ ਕੀਬੋਰਡ ਕੰਨੀ ਦੇਖ ਕੇ ਜਿਹੜੀ ਟਾਈਪਿੰਗ ਕਰਦੇ ਨੇ, ਠੀਕ ਹੈ, ਬਟ ਇਸ ਕੰਨੀ ਆਪਾਂ ਨਹੀਂ ਦੇਖਣਾ, ਠੀਕ ਹੈ, ਆਪਾਂ ਸਕਰੀਨ ਵੱਲ ਦੇਖ ਕੇ ਹੀ ਟਾਈਪਿੰਗ ਟੈਸਟ ਕਰਨਾ ਹੈਗਾ, ਠੀਕ ਹੈ, ਇੰਪੋਰਟੈਂਟ ਹੈਗਾ, ਇਸ ਨੂੰ ਧਿਆਨ 'ਚ ਰੱਖਿਓ। ਬੈਕ ਸਪੇਸ ਦੀ ਘੱਟ ਵਰਤੋਂ ਕਰੋ, ਇੰਪੋਰਟੈਂਟ ਹੈ ਜੀ, ਬੈਕ ਸਪੇਸ ਦੀ ਬਹੁਤ ਜ਼ਿਆਦਾ ਘੱਟ ਵਰਤੋਂ ਕਰੋ। ਜ਼ਿਆਦਾ ਬੈਕ ਸਪੇਸ ਦੀ ਵਰਤੋਂ ਨਾਲ ਵੀ ਤੁਹਾਡੀ ਜਿਹੜੀ ਟਾਈਪਿੰਗ ਸਪੀਡ ਹੈਗੀ ਉਹ ਇਨਕਰੀਜ਼ ਨਹੀਂ ਹੁੰਦੀ, ਠੀਕ ਹੈ। ਦੇਖੋ, ਜ਼ਿਆਦਾ ਬੈਕ ਸਪੇਸ ਵਰਤਣ ਨਾਲ ਤੁਹਾਡੀ ਟਾਈਪਿੰਗ ਸਪੀਡ ਨਹੀਂ ਵੱਧਦੀ, ਠੀਕ ਹੈ, ਤਾਂ ਤੁਹਾਡੀ ਜਿਹੜੀ ਟਾਈਪਿੰਗ ਸਪੀਡ ਹੈ ਉਹ ਐਕੂਰੇਸੀ ਵੀ ਘਟਦੀ ਹੈ। ਜੇਕਰ ਤੁਸੀਂ ਜ਼ਿਆਦਾ ਜਿਹੜੀ ਬੈਕ ਸਪੇਸ ਦਾ ਯੂਜ਼ ਕਰ ਰਹੇ ਹੋ ਤਾਂ ਤੁਹਾਡੀ ਜਿਹੜੀ ਐਕੂਰੇਸੀ ਹੈ ਉਹ ਵੀ ਘਟਦੀ ਹੈ, ਠੀਕ ਹੈ, ਜ਼ਿਆਦਾ ਜਿਹੜੀ ਬੈਕ ਸਪੇਸ ਦੀ ਵਰਤੋਂ ਨਾ ਕਰੋ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਤੁਹਾਡੀ ਟਾਈਪਿੰਗ ਸਪੀਡ ਬਾਰੇ, ਠੀਕ ਹੈ। ਤੁਹਾਡੀ ਟਾਈਪਿੰਗ ਸਪੀਡ ਹੈ ਪੰਜਾਬੀ ਦੀ ਟਾਈਪਿੰਗ ਸਪੀਡ ਐਂਡ ਇੰਗਲਿਸ਼ ਦੀ ਟਾਈਪਿੰਗ ਸਪੀਡ, ਦੋਨਾਂ ਦੀ 35 ਪਲੱਸ ਦਾ ਟਾਰਗੇਟ ਆਪਣੇ ਘਰੇ ਲੈ ਕੇ ਚੱਲੋ। ਜਿੱਥੇ ਵੀ ਤੁਸੀਂ ਟਾਈਪਿੰਗ ਕਰ ਲਓ 35 ਪਲੱਸ ਰੱਖੋ, ਇਸ ਨਾਲ ਤੁਸੀਂ ਆਸਾਨੀ ਨਾਲ ਉੱਥੇ ਦਾ ਟਾਈਪਿੰਗ ਟੈਸਟ ਕੁਆਲੀਫਾਈ ਕਰ ਜਾਵੋਗੇ। ਇਸ ਤੋਂ ਇਲਾਵਾ ਪੰਜਾਬ ਪੋਰਟਲ ਐਗਜ਼ਾਮ ਤੇ ਜਿਹੜਾ ਇਸ .com ਤੇ ਤੁਸੀਂ ਜਾ ਕੇ ਚੰਕ ਲਗਾਓ ਪੰਜਾਬੀ ਟਾਈਪਿੰਗ ਦੇ, ਇੰਗਲਿਸ਼ ਟਾਈਪਿੰਗ ਦੇ, ਆਪਣੀ ਟਾਈਪਿੰਗ ਸਪੀਡ ਨੂੰ ਇਨਕਰੀਜ਼ ਕਰਨ ਲਈ, ਠੀਕ ਹੈ। ਇਹ ਇੰਪੋਰਟੈਂਟ ਕੁਝ ਸਾਵਧਾਨੀਆਂ ਨੇ ਜੋ ਤੁਸੀਂ ਆਪਣੀ ਟਾਈਪਿੰਗ ਸਪੀਡ ਵਧਾਉਣ ਲਈ ਵਰਤ ਸਕਦੇ ਹੋ, ਠੀਕ ਹੈ। ਸੋ ਨੈਕਸਟ ਆਪਾਂ ਗੱਲ ਕਰਾਂਗੇ ਜੀ ਰਿਜ਼ਲਟ ਬਾਰੇ, ਠੀਕ ਹੈ, ਰਿਜ਼ਲਟ ਕਦੋਂ ਆ ਸਕਦਾ ਹੈਗਾ। ਸੋ ਹਾਂਜੀ, ਰਿਜ਼ਲਟ ਕਦੋਂ ਆਵੇਗਾ ਇਸ ਰਿਲੇਟਡ ਬਹੁਤ ਜ਼ਿਆਦਾ ਕਮੈਂਟਸ ਆਉਂਦੇ ਨੇ। ਤੁਹਾਨੂੰ ਪਤਾ ਹੈਗਾ ਜਿਹੜੀ ਤੁਹਾਡੀਆਂ ਆਬਜੈਕਸ਼ਨ ਸਬਮਿਟ ਕਰਵਾਉਣ ਦੀ ਲਾਸਟ ਡੇਟ 14 ਜਨਵਰੀ ਸੀ, ਠੀਕ ਹੈ। ਸੋ ਐਂਡ ਹੁਣ ਜਿਹੜੀ 19 ਜਨਵਰੀ ਹੋ ਚੁੱਕੀ ਹੈ, ਠੀਕ ਹੈ। ਜਿਹੜਾ ਆਪਣਾ ਆਬਜੈਕਸ਼ਨ ਸਬਮਿਟ ਕਰਵਾਉਣ ਦਾ ਸਮਾਂ ਹੁੰਦਾ ਹੈਗਾ ਉਸ ਤੋਂ 1 ਜਾਂ 2 ਵੀਕ ਦੇ ਵਿੱਚ ਜਿਹੜਾ ਰਿਜ਼ਲਟ ਆਉਣ ਦੀ ਜਿਹੜੀ ਆਪਾਂ ਨੂੰ ਉਮੀਦ ਹੁੰਦੀ ਹੈਗੀ, ਠੀਕ ਹੈ। ਤਾਂ ਵੀ ਹੋਪ ਜਿਹੜਾ ਰਿਜ਼ਲਟ ਆ ਜਾਵੇਗਾ, ਠੀਕ ਹੈ। ਤਾਂ ਤੁਹਾਨੂੰ ਇਸ ਸੰਬੰਧੀ ਕੋਈ ਰਿਜ਼ਲਟ ਦੀ ਕੋਈ ਦਿੱਕਤ ਨਹੀਂ, ਰਿਜ਼ਲਟ ਅੱਜ ਨਹੀਂ ਕੱਲ੍ਹ ਤਾਂ ਆਵੇਗਾ ਹੀ ਆਵੇਗਾ, ਹੈ ਨਾ। ਤਾਂ ਇਸ ਨੇ ਤਾਂ ਆਉਣੀ ਹੈਗਾ, ਠੀਕ ਹੈ। ਤਾਂ ਆਪਣਾ ਮੇਨ ਫੋਕਸ ਤੁਸੀਂ ਟਾਈਪਿੰਗ ਟੈਸਟ ਤੇ ਰੱਖੋ, ਕਿਉਂਕਿ ਜਦੋਂ ਰਿਜ਼ਲਟ ਆ ਗਿਆ ਤਾਂ ਤੁਹਾਨੂੰ ਟਾਈਪਿੰਗ ਟੈਸਟ ਲਈ ਵੀ ਸਪੀਡ ਡੇਟ ਦੇਣਗੇ, ਠੀਕ ਹੈ। ਟਾਈਪਿੰਗ ਟੈਸਟ ਲਈ ਤੁਹਾਨੂੰ ਫਿਰ ਡੇਟ ਦੇਣਗੇ, ਠੀਕ ਹੈ। ਤਾਂ ਜਦੋਂ ਰਿਜ਼ਲਟ ਆਵੇਗਾ ਟਾਈਪਿੰਗ ਟੈਸਟ ਲਈ ਤੁਹਾਨੂੰ ਡੇਟ ਦੇਣਗੇ, ਫਿਰ ਤੁਹਾਨੂੰ ਦਿੱਕਤ ਹੋ ਜਾਵੇਗੀ। ਤੁਸੀਂ ਆਪਣਾ ਮੇਨ ਫੋਕਸ ਟਾਈਪਿੰਗ ਟੈਸਟ ਤੇ ਰੱਖੋ, ਠੀਕ ਹੈ। ਨੈਕਸਟ ਗੱਲ ਆਉਂਦੀ ਜੀ ਕੱਟ ਆਫ ਕੀ ਰਹੇਗੀ। ਇਸ ਸੰਬੰਧੀ ਮੈਂ ਤੁਹਾਨੂੰ ਇੱਕ ਵੀਡੀਓ ਪ੍ਰੋਵਾਈਡ ਕੀਤੀ ਸੀ, ਉਸ ਦੇ ਵਿੱਚ ਮੈਂ ਜਿਹੜੀ ਕੱਟ ਆਫ ਕਹੀ ਸੀ ਕੈਂਡੀਡੇਟਸ ਦੇ ਕਮੈਂਟ ਆਉਣ ਲੱਗੇ ਵੀ ਮੇਰੇ ਇਸ ਤੋਂ ਨੀਚੇ ਹਨ, ਕਿ ਮੈਂ ਟਾਈਪਿੰਗ ਨਾ ਕਰਾਂ, ਠੀਕ ਹੈ। ਇਹ ਮੈਂ ਵੀ ਕਹਿ ਸਕਦਾ ਵੀ ਜੇਕਰ ਮੈਂ ਲਾਈਕ ਦਾ ਮੈਂ ਤੁਹਾਨੂੰ ਕਿਸੇ ਵੀ ਕੈਟਾਗਰੀ ਦੀ 60 ਜਿਹੜੀ ਕੱਟ ਆਫ ਕਹਿ ਰਿਹਾ, ਜੇਕਰ ਕਿਸੇ ਦੇ ਨਾਟ ਨੇ ਕਿਉਂ ਟਾਈਪਿੰਗ ਸਪੀਡ ਨਾ ਕਰੀ, ਤਾਂ ਮਤਲਬ ਇਹ ਵੀ ਮੇਨ ਸਵਾਲ ਹੈ। ਜੇ ਕੱਲ੍ਹ ਨੂੰ ਨਾਟ ਵੱਗ ਗਈ ਉਹ ਤਾਂ ਮੈਨੂੰ ਕਹੇਗਾ ਨਾ ਵੀ ਤੂੰ ਇੰਨੀ ਕਹਿਤੀ। ਤਾਂ ਮੈਂ ਤਾਂ ਇਹੀ ਗੱਲ ਕਹਿਣਾਗਾ ਵੀ ਦੇਖੋ, ਤੁਹਾਡਾ 120 ਜਿਹੜਾ ਮਾਰਕਸ ਦਾ ਪੇਪਰ ਸੀਗਾ ਉਸ ਦੇ ਵਿੱਚੋਂ 40% ਤੁਹਾਡੇ ਪਾਸ ਮਾਰਕਸ ਸਨ, ਤੁਹਾਡੇ ਜਿਹੜੇ ਪਾਸ ਮਾਰਕਸ ਸਨ, ਠੀਕ ਹੈ, ਉਹ ਸਨ ਜੀ 48, ਮਤਲਬ 40%। ਤਾਂ ਜਿਹੜੇ ਕੈਂਡੀਡੇਟਸ ਦੇ 48 ਜਾਂ 48 ਪਲੱਸ ਮਾਰਕਸ ਬਣ ਰਹੇ ਹਨ ਉਹ ਆਪਣੀ ਪੰਜਾਬੀ ਟਾਈਪਿੰਗ ਕਰਨ, ਕਿਉਂਕਿ ਕੀ ਪਤਾ ਹੁਣ ਮੂਹਰੇ ਕੈਂਡੀਡੇਟ ਕੁਆਲੀਫਾਈ ਕਰਨਗੇ ਜਾਂ ਨਹੀਂ ਕਰਨਗੇ, ਠੀਕ ਹੈ। ਟਾਈਪਿੰਗ ਵੀ ਕੋਈ ਆਸਾਨ ਚੀਜ਼ ਨਹੀਂ ਨਾ ਹੈਗੀ, ਰੈਗੂਲਰ 1-2 ਘੰਟੇ ਦੀ ਪ੍ਰੈਕਟਿਸ ਮੰਗਦੀ ਹੈ। ਜਿਹੜੇ ਕੈਂਡੀਡੇਟਸ ਪੈਰਾਗ੍ਰਾਫ ਲਿਖ ਰਹੇ ਨੇ, ਠੀਕ ਹੈ, ਜਿਹੜੇ ਬਿਲਕੁਲ ਬਿਗਨਰ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਬੇਸਿਕ ਕਲੀਅਰ ਕਰਨੇ ਪੈਣਗੇ, ਠੀਕ ਹੈ। ਤਾਂ ਇਹ ਇੰਪੋਰਟੈਂਟ ਹੈਗਾ ਤੁਹਾਡੇ ਲਈ ਵੀ ਤੁਸੀਂ ਕੱਟ ਆਫ ਜੇਕਰ ਤੁਹਾਡੇ 48 ਹੈ, 48% ਆਪਣੀ ਜਿਹੜੀ ਟਾਈਪਿੰਗ ਜਿਹੜੀ ਸਪੀਡ ਹੈ ਉਸ ਨੂੰ ਕੰਟੀਨਿਊ ਰੱਖੋ, ਪ੍ਰੈਕਟਿਸ ਕਰਦੇ ਰਹੋ, ਠੀਕ ਹੈ। ਰਿਜ਼ਲਟ ਵੀ ਜਲਦੀ ਆ ਜਾਵੇਗਾ, ਉਮੀਦ ਨਾ ਛੱਡਿਓ, ਠੀਕ ਹੈ। ਬਾਕੀ ਜਦੋਂ ਕੋਈ ਅਪਡੇਟ ਮੇਰੀ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੰਪੋਰਟੈਂਟ ਟਿਪਸ ਤੁਹਾਡੇ ਨਾਲ ਸ਼ੇਅਰ ਕਰੀਆਂ ਨੇ, ਤੁਹਾਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਬਹੁਤ ਜ਼ਿਆਦਾ ਕਮੈਂਟਸ ਆਉਂਦੇ ਨੇ ਵੀ ਤਾਂ ਇੱਦਾਂ ਹੋਵੇਗਾ ਜਾਂ ਐ ਨਹੀਂ ਹੋਵੇਗਾ, ਹੈ ਨਾ, ਇਹ ਕੈਂਸਲ ਹੋ ਜਾਵੇਗਾ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਨੈਗੇਟਿਵ ਲੋਕਾਂ ਤੋਂ ਦੂਰ ਰਹੋ, ਆਪਣੀ ਜਿਹੜੀ ਮਿਹਨਤ ਕਰਦੇ ਰਹੋ, ਠੀਕ ਹੈ। ਤਾਂ ਮਿਹਨਤ ਨੂੰ ਫਲ ਜਿਹੜਾ ਲੱਗਦੇ ਹੁੰਦੇ ਨੇ ਤੇ ਜ਼ਰੂਰ ਇੱਕ ਦਿਨ ਲੱਗਣਗੇ, ਠੀਕ ਹੈ। ਫਿਰ ਮਿਲਦੇ ਕੋਈ ਅਪਡੇਟ ਦੇ ਨਾਲ। ਪੰਜਾਬ ਮੈਂਟਰ YouTube ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਕਰਨਾ ਨਾ ਭੁੱਲਣਾ। ਥੈਂਕਸ ਫॉर ਵਾਚਿੰਗ, ਟੇਕ ਕੇਅਰ।